ਆਦੀ ਗੱਲ ਹੋਣੀ ਕੰਮ ਦੇਖਣਾ ਹੁੰਦਾ ਨਾ ਉਸਤਾਦ ਦੇਖਣਾ ਅਭੀ ਤਾਂ ਵੇਖਣਗੇ ਵੀ ਵਾਕਿਆ ਪੁਰਾਣਾ ਬੰਦਾ ਹੈਗਾ ਸਹੀ ਚੱਲਦਾ ਸਾਰਾ ਵੇਖਣਗੇ ਪੁਰਾਣਾ ਚਾਵਾ ਦੇਖਦੇ ਜਾ ਕੇ कटोरी कितने पैसे होता जी हाँ क्या हाल कर कैमरा ना बंद करो को लाएगा ਕਾਹਦਾ ਭਲਾ ਜਿਹਦਾ ਵੀ ਲਾਣਾ ਬੈਂਡ ਦਾ ਲੱਗਣਾ ਇੱਥੇ ਲੱਗਣਾ ਨਹੀਂ ਉੱਥੇ ਲੱਗਣਾ ਉੱਥੇ ਨਹੀਂ ਲਾਉਂਦੇ ਇੱਥੇ ਲਿਆ ਲਾ ਦਿੰਦੇ ਜਿੰਨਾ ਮਰਜ਼ੀ ਵੈਲਡ ਨਹੀਂ ਬਗੈਰ ਪੈਸੇ ਤੋਂ ਕਰਾ ਲਾ ਉੱਥੇ ਨਾ ਸਾਡੇ ਕੋਲ ਅਰਥ ਨਾ ਸਾਡੇ ਕੋਲ ਤਾਰ ਇੰਨਾ ਹੀ ਟੋਟਾ ਤਾਰ ਦਾ ਵਾ ਗੱਡੀ ਕੋ ਨਹੀਂ ਜਾਂਦਾ ਨਾ ਦੀ ਕਰਦੇ ਚੱਕਰ ਹੈ दो घंटे तो तैयार करने लग जाए घंटे तक तुम कितना मिल जितना भी हो सकता
ਗਰੀਸ ਲੱਗੀ ਹੈ ਨਜ਼ਰ ਆਉਂਦੀ ਹੈ। ਉਹਨੂੰ ਕਹਿੰਦਾ ਨਜ਼ਰ ਆਉਂਦੀ ਹੈ ਗਰੀਬ ਹੈ ਉਹ ਦੱਸਦਾ ਨਹੀਂ ਤੂੰ ਐਨਕ ਲਾਈ ਵੇਖ ਲਓ ਰੰਗ ਵੀ ਲਾ ਦਿੰਦੇ ਆ। ਬਰਤਨ ਵੀ ਚੈੱਕ ਕਰਨੇ ਜੀ। ਹਾਂਜੀ ਬਸ ਗੋਲ